ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਟਾਈਮ ਵਿੱਚ ਔਰਤਾਂ ਨੇ ਹਰ ਖੇਤਰ ਵਿੱਚ ਆਪਣਾ ਨਾਮ ਬਣਾਇਆ ਹੋਇਆ ਹੈ। ਹੁਣ ਔਰਤਾਂ ਨੂੰ ਦੇਸ਼ ਦੀ ਤਿੰਨੋਂ ਸੇਵਾਵਾਂ 'ਚ ਕੰਮ ਕਰਨ ਦਾ ਪੂਰਾ ਅਧਿਕਾਰ ਹੈ, ਪਰ ਇਸ ਦੀ ਸ਼ੁਰੂਆਤ ਕਿੱਥੋਂ ਹੋਈ? ਕੀ ਤੁਹਾਨੂੰ ਪਤਾ ਹੈ ਕਿ ਭਾਰਤੀ ਹਵਾਈ ਸੈਨਾ ਵਿੱਚ ਜਹਾਜ਼ ਉਡਾਉਣ ਵਾਲੀ ਪਹਿਲੀ ਮਹਿਲਾ ਕੌਣ ਸੀ? ਹਰਿਤਾ ਕੌਰ ਦੇਓਲ ਭਾਰਤ ਦੀ ਪਹਿਲੀ ਔਰਤ ਭਾਰਤੀ ਹਵਾਈ ਸੈਨਾ 'ਚ ਪਾਇਲਟ ਸੀ, ਜਿਨ੍ਹਾਂ ਦਾ ਜਨਮ 1972 ਵਿੱਚ ਸਿੱਖ ਪਰਿਵਾਰ 'ਚ ਹੋਇਆ ਸੀ ਤੇ ਜਿਨ੍ਹਾਂ ਨੇ ਆਪਣੀ ਪਹਿਲੀ ਉਡਾਣ 22 ਸਾਲ ਦੀ ਉਮਰ 'ਚ 2 ਸਤੰਬਰ 1994 ਵਿੱਚ ਭਰੀ ਸੀ। ਚੰਡੀਗੜ੍ਹ ਤੋਂ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਹਨਾਂ ਨੇ ਹਵਾਈ ਸੈਨਾ ਅਕੈਡਮੀ ਵਿੱਚ ਦਾਖਲਾ ਲਿਆ। ਇੱਥੇ ਦਾਖਲਾ ਲੈਣ ਤੋਂ ਬਾਅਦ ਉਹਨਾਂ ਨੇ ਹੈਦਰਾਬਾਦ ਦੇ ਨਜ਼ਦੀਕ ਦੁਨੀਗਾਲ ਦੇ ਯੈਲਹਾਂਕਾਸ ਏਅਰਫੋਰਸ ਸਟੇਸ਼ਨ ਵਿਖੇ ਏਅਰਲਿਫਟ ਫੋਰਸਿਸ ਟ੍ਰੇਨਿੰਗ ਵਿੱਚ ਅੱਗੇ ਸਿਖਲਾਈ ਪ੍ਰਾਪਤ ਕੀਤੀ। 1993 ਵਿੱਚ ਹਰਿਤਾ ਕੌਰ ਨੂੰ MSC ਅਧਿਕਾਰੀ ਦੇ ਰੂਪ ਵਿੱਚ ਨਿਯੁਕਤ ਕੀਤਾ ਗਿਆ, ਜੋ ਕਿ ਹਵਾਈ ਸੈਨਾ ਵਿੱਚ ਸ਼ਾਮਿਲ ਹੋਣ ਵਾਲੀ ਪਹਿਲੀ 7 ਕੈਂਡੀਡੇਟ ਵਿੱਚੋਂ ਇੱਕ ਸੀ। ਹਰਿਤਾ ਕੌਰ ਨੇ ਭਾਰਤ ਵਿੱਚ ਔਰਤਾਂ ਨੂੰ ਟ੍ਰਾਂਸਪੋਰਟ ਦੇ ਪਾਇਲਟ ਦੀ ਸਿਖਲਾਈ ਦੇਣ ਵਿੱਚ ਮਹੱਤਵਪੂਰਨ ਯੋਗਦਾਨ ਦਿੱਤਾ। 22 ਦਸੰਬਰ 1996 ਨੂੰ 24 ਸਾਲ ਦੀ ਉਮਰ ਵਿੱਚ ਹਰਿਤਾ ਕੌਰ ਦੀ ਨੇਲੌਰ ਦੇ ਕੋਲ ਜਹਾਜ਼ ਕ੍ਰੈਸ਼ ਹੋਣ ਕਰਕੇ ਮੌਤ ਹੋ ਗਈ। ਆਂਧਰਾ ਪ੍ਰਦੇਸ਼ ਦੇ ਪ੍ਰਕਾਸ਼ਰਾਜ ਜ਼ਿਲ੍ਹੇ ਦੇ ਬੰਕਾਪੁਰਮ ਪਿੰਡ ਦੇ ਨੇੜੇ ਕ੍ਰੈਸ਼ ਹੋਣ ਵਾਲੇ ਇਸ ਜਹਾਜ਼ ਵਿੱਚ 24 ਹਵਾਈ ਫੌਜੀਆਂ ਵਿੱਚ ਹਰਿਤਾ ਕੌਰ ਵੀ ਸ਼ਾਮਿਲ ਸੀ। 22 ਸਾਲ ਦੀ ਉਮਰ ਵਿੱਚ ਇੱਕ ਐਰੋਹਾਈਸ 748 ਜਹਾਜ਼ ਵਿੱਚ ਈਕੋ ਸਿੰਗਲ ਉਡਾਣ ਵਾਲੀ ਪਹਿਲੀ ਭਾਰਤੀ ਮਹਿਲਾ ਬਣੀ। 1992 ਵਿੱਚ IAF ਦੀਆਂ 8 ਪੋਸਟਾਂ ਨਿਕਲੀਆਂ ਸਨ। ਇਹਨਾਂ ਪੋਸਟਾਂ ਵਿੱਚ 20,000 ਔਰਤਾਂ ਨੇ ਅਪਲਾਈ ਕੀਤਾ ਸੀ। ਇਹਨਾਂ ਵਿੱਚੋਂ ਵੀ 500 ਔਰਤਾਂ ਨੂੰ ਪ੍ਰੀਖਿਆ ਦੇਣ ਦਾ ਮੌਕਾ ਮਿਲਿਆ। ਫਿਰ ਇਹਨਾਂ ਵਿੱਚੋਂ ਕੇਵਲ 13 ਕੈਂਡੀਡੇਟ ਹੀ ਪਾਸ ਹੋਏ ਸੀ, ਜਿਨ੍ਹਾਂ ਵਿੱਚ ਹਰਿਤਾ ਵੀ ਸ਼ਾਮਿਲ ਸੀ। ਇਸ ਤਰ੍ਹਾਂ ਇੱਕ ਸਿੱਖ ਪਰਿਵਾਰ 'ਚ ਜਨਮੀ ਹਰਿਤਾ ਨੇ ਭਾਰਤ ਵਿੱਚ ਹੀ ਨਹੀਂ ਬਲਕਿ ਸੰਸਾਰ ਭਰ 'ਚ ਆਪਣਾ ਨਾਮ ਰੋਸ਼ਨ ਕੀਤਾ ਤੇ ਔਰਤਾਂ ਲਈ ਇੱਕ ਮਿਸਾਲ ਕਾਇਮ ਕੀਤੀ। ਜੇਕਰ ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।